सत श्री अकाल जी, तुसी देख रहे हो पंजाबी मेनिया ते मैं हाँ थोड़े नाल शिफाली। दोस्तों आज थोड़ी मुलाकात करान लगी हाँ एक एहो जे कलाकार नाल जिन्हां ने बहुत जल्दी सारयां दे दिलां विच अपनी जगह बना ली है अपनी एक्टिंग तो। मुलाकात करवा लगी हाँ किरणदीप जी नाल। सत श्री अकाल जी, की हाल चाल? बहुत वधिया जी। पंजाबी मेनिया दे सारे श्रोतियां नूं किरणदीप रायत वालों प्यार भरी सत श्री अकाल जी। अच्छा किरणदीप, लेट्स स्टार्ट विद योर जर्नी। मैनूं दस्सो कि हाउ डिड यू लैंड अप इन सिनेमा, पंजाबी सिनेमा? वैल इट स्टार्टेड एवें होया जिवें मतलब पहला टिकटॉक चलता सी ना, उत्थे वीडियोज़ बनाउंदा सीगा ते उत्थों डायरेक्टली काम नहीं मिलिया, बट आई गॉट नोटिस्ड फ्रॉम देयर है ना। साडे डायरेक्टर हैगे आ भुपिंदर सिंह जी, उन्होंने एक मूवी की सी गुरु नानक देव जी के उत्ते मूल मंत्र, जिस करके उन्होंने अवार्ड मिलना सीगा, जिहड़े फंक्शन ते अवार्ड मिलना सी उत्थे चीफ गेस्ट मेरे फादर सीगे। ओके, सो दैट्स हाउ माई फादर एंड द डायरेक्टर मैट, ते मैं भी मिलिया उन्होंने। उन्होंने दस्या देख के कि जिवें कहिंदे यार तुहाडे यार वधिया लगदा है ना, फिल्मां च काम करोगे? मैं कहा यार अं तो सारे जने कही देंगे, मैंने पहले भी कई बार कहा पर कभी इदा कुछ होया नहीं है ना। मतलब इट्स अ जनरल नोशन, कोई थोड़ा वधिया लगता वधिया थोड़ा कोई लगता देखे होना यार तू तो हीरो लगता है या तू फिल्मों से काम करें। मैं कहा हाँ जी कर लाँगे, मैं भी उदा कहते मैं हाँ जी कर लाँगे। ओके, तो फिर उन्होंने कहा कहते आप फिल्म कर रहे हैं, उस टाइम वो फिल्म कर रहे फीचर फिल्म कर रहे थे, तो प्री कोविड की गल है, उस हीरोइन के ब्रदर का रोल मैंने मिलना सी। ओके, बट समहाउ कोविड आ गया, फिर सब कुछ बंद हो गया, सिनेमा बंद हो गए, तो फिर जून की गल है मेरे ख्याल मैंने डायरेक्टर साहब का फोन आता कहता आप ओटीटी वास्ते फिल्म कर रहे हैं क्योंकि हम सिनेमा का कोई पता नहीं कदम खुलने कदम नहीं। राइट राइट, तो फिर कहते उस मेन लीड दे देंगे, दैट इज़ हाउ इट हैपन्ड। ओके, मैं 2 साल हुए इस फिल्म इंडस्ट्री के, आई थिंक आई एम द मोस्ट फॉर्चुनेट वन, या कह लो पहला ही बंदा होगा जो पहली फिल्म जिन्हें की पहली फिल्म ही मेन लीड की। जी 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 बिल्कुल, यू वेरी फॉर्चुनेट। अच्छा मैंने गल दसो कि तुसी पहला टिकटॉक स्टार रह चुके है ना, सो जदो टिकटॉक बैन होया थोनू लग्या कि यार हुन की करना है? मेरा ना उन्हें कल भी इंटरव्यू सी, उन्होंने मैनू सेम क्वेश्चन पूछा सी। मैनू लगदा जिहड़े इस सोशल मीडिया नूं प्रोफेशनली लैंदे आ ना, उन्हां वास्ते तां बहुत वड्डा झटका हुंदा। बिल्कुल बिल्कुल, ते मैं ते इदां ही बस अपने कैजुअली घर बैठे आ ते वीडियो बना ली या कुछ अपने शौकिया करदा सी। अच्छा, ते प्रोफेशनली नहीं करदा? प्रोफेशनली नहीं करदा सी, मैनू सच्ची नहीं महसूस होया। ओके, मैं कहा यार चल बंद हो गया कुछ होर हो जाएगा, ठीक है नहीं है सारे का बंद हो गया, मेरे कले का बंद हो गया ना। यह तो मैंने तद पता लगा जो आप अपनी फिल्म जिंदरा की प्रमोशन कर लगे ना, तदों मैंने रियलाइज़ होया कि मैं की लॉस्ट उत्थे, मेरा की गुमया। राइट, मैं यार मेरा उत्थे बहुत अच्छा फैन बेस है, बहुत अच्छी ऑडियंस हैगी सी, मैं यार नुकसान हो गया मेरा। जी, तो वो मोटिवेशनल कॉन्टेंट हूँ फिर तुम इंस्टाग्राम ले पाने? मैं पाँदा रहना, बट हूँ ना चक्कर की है कि उन्ना टाइम नहीं मिल पाता हूँ। राइट, बिकॉज अगर सिर्फ सानू लगता है कि यार ये 2 फिल्मां ही आई हैं ना, बट इफ़ यू गो बिहाइंड द कैमरा बहुत सारा काम होता। बिल्कुल बिल्कुल, तुहानू मीटिंग्स करनी है, तुसी आना है जाना है। मैं डेली बेस्ड हाँ वैसे, तो मैं ट्रैवल करता हाँ यूजली, तो अगर कोई एक फिल्म नू लियाण वास्ते फर्ज कर लो 2 घंटे की फिल्म है, उन्हें बनाने को अगर बहुत जल्दी भी कर लो तो 1.5 साल कितने नहीं जाता। दैट मीनस यूर इनवॉल्व फॉर इन अ प्रोजेक्ट फॉर अ ईयर। तो फिर वो जो काम है ना, पहला मैं थोड़ा फ्री हुंदा सी, क्रिएटिव क्रिएटिविटी साइड मेरी ना हुण उधर नूं निकलदी नहीं, हुण मेरा ध्यान इधर नूं रहिंदा, ते मैं उन्ना एक्टिव हो नहीं पांदा सोशल मीडिया ते हुण। ओके, अच्छा जिंदरा मूवी तुसी कीती सी, दैट वाज योर फर्स्ट मूवी राइट? बट वो मूवी विच तुसी बड़ी वेरिएशंस कीतियां, यू हैव प्लेड ओल्ड एज मैन दा रोल भी है, यंगस्टर भी, एंड देन ड्रंक रोल भी कीता होया, सो वट मेड यू थिंक कि तुसी रेडी हो? बिकॉज फर्स्ट मूवी विच इक आपां नूं मतलब बहुत सारे आर्टिस्ट नूं मैं मिलदी हाँ है ना, तो वो कहते कि जो अपन छोटा जा मिल जाए प्रोजेक्ट है ना, पूरी मूवी में छोटा जा पार्ट मिल जाए, दे फील कि वी आर ब्लेस्ड। व्हाट मेड यू थिंक यू वर रेडी फॉर इट? पता होया कि मैं थोड़ा दसदा है, जिम्मे मैंने ना पहला भी कई बार पूछा कहते यार थोड़ा कभी दिल च इदा आया कि तुम इस इंडस्ट्री से आना? यह ना मेरे बड़े दिल के होंदा सी, मतलब इन्ना सीक्रेट से मेरे अंदर, मेरा आपके नाल मेरा इन्ना सीक्रेट से, मैं जो शीशे से देखता सी ना अपने आप को, तो मैं कुछ जो मैं दुनिया में किसी को, मैं अपने पेरेंट्स तक या अपनी फैमिली को किसी को नहीं दसदा, मैं शीशे से देखता की हाँ। आई यूज़ टू सी माई सैल्फ कि मैं इदा कि लग रहा हैं, मैं अगर मैं हीरो हों मैं कि लगता, बट आई नैवर शेयर दैट विद ईवन गॉड। ओके, रब ना भी मैं कभी वो गल नहीं की कि मैंने तुम मैंने उधर ले जाओ, क्योंकि मैं बिजनेस फैमिली तो हाँ ना, तो मैं पढ़ाई भी वो की जो साढ़े काम वास्ते होंगी सी, सो आई वॉज वेरी मच फोकस्ड कि यार काम च होना, बट दिस थिंग इज समथिंग विच वॉज वेरी क्लोज टू माई हार्ट, मेरा पैशन से है ना, पर मैंने लगता रब ने नेड़े होकर सुन ली मेरी, सो दैट्स हाउ मैं सच्ची गल है कसमी गल है मैं किसी ने शेयर नहीं की, सो इट जस्ट हैपन फॉर मी। तो जो आप मैं तुम दस्या ना फिल्म कहते कि हीरोइन का रोल कर, तब मैं डायरेक्टर साहब किया मैं ना मेन लीड कर सकता है। अच्छा, तो कहते नहीं तुम नहीं कर सकते, उन्होंने मेरा काम नहीं देखा कुछ नहीं, तो कहते नहीं तुम पहले ए करो,
ਤੇ ਫਿਰ ਆਪਾਂ ਬਾਅਦ 'ਚੋਂ ਤੁਹਾਨੂੰ ਦੇਖਾਂਗੇ। ਮੈਂ ਚਲੋ ਠੀਕ ਆ, ਲੇਕਿਨ ਫੋਰਚੁਨੇਟਲੀ ਮੈਨੂੰ ਰੋਲ ਮਿਲਿਆ। ਤੇ ਜਦੋਂ ਮੈਂ ਰੋਲ ਮੈਂ ਸਕ੍ਰਿਪਟ ਜਦੋਂ ਸੁਣੀ ਨਾ ਤਾਂ ਮੈਂ ਵਿਜੁਅਲਾਈਜ਼ ਕੀਤਾ, ਮੈਂ ਕਿਹਾ ਇਸ ਟਾਈਮ ਮੈਨੂੰ ਬਹੁਤ ਕੁਛ ਕਰਨ ਨੂੰ ਮਿਲਣਾ। ਉਹਦੇ ਵਿੱਚ ਰੋਮਾਂਟਿਕ ਵੀ ਸੀਗਾ, ਐਕਸ਼ਨ ਵੀ ਸੀਗਾ, ਐਜ਼ ਆਈ ਟੋਲਡ ਯੂ ਉਹਨਾਂ ਓਲਡ ਏਜ ਵੀ ਸੀਗੀ, ਯੰਗ ਏਜ ਵੀ ਸੀਗੀ, ਡਰੰਕ ਵੀ ਸੀਗਾ, ਫੈਮਿਲੀ ਇਸ਼ੂਜ਼ ਵੀ ਹੈਗੇ ਸੀਗੇ। ਤੇ ਮੈਂ ਕਿਹਾ ਇਹਦੇ 'ਚ ਬਹੁਤ ਕੁਛ ਵੇਰੀਏਸ਼ਨ ਕਰਨ ਨੂੰ ਮਿਲੇਗੀ, ਔਰ ਸਮਵੇਅਰ ਆਈ ਵਾਸ ਕੌਨਫੀਡੈਂਟ ਇਨਫ ਕਿ ਮੈਂ ਕਰ ਲਵਾਂ। ਬਿਕੋਜ਼ ਆਈ ਥਿੰਕ ਜਦੋਂ ਵੀ ਮੈਂ ਕੋਈ ਕੰਮ ਕਰਦਾ ਨਾ, ਅਗਰ ਮੇਰਾ ਪੂਰਾ ਦਿਲ ਉੱਚ ਹੈਗਾ, ਆਈ ਗਿਵ ਮੋਰ ਹਿਊਮਨ ਆਸ ਦੈਨ ਐਨੀਬਡੀ ਐਲਸ। ਮੈਂ ਉਹਦੇ ਵਿੱਚ ਇਨਵੋਲਵ ਰਹਿੰਦਾ ਪੂਰਾ ਚੰਗੀ ਤਰ੍ਹਾਂ। ਮੈਨੂੰ ਪਤਾ ਹੁੰਦਾ ਕਿ ਯਾਰ ਮੈਂ ਇੱਦਾਂ ਕਰ ਲਾਂ ਤਾਂ ਮੈਂ ਆਪਣੀ ਰਿਹਰਸਲਸ ਵੀ ਕਰਨੀ ਆ, ਈਵਨ ਮੈਂ ਸਕ੍ਰਿਪਟ ਨੂੰ ਯਾਦ ਕੀਤਾ ਸਾਰੀ ਨੂੰ, ਹੈ ਨਾ। ਅਤੇ ਮੈਨੂੰ ਸੀਗਾ ਮੈਂ ਯਾਰ ਕਰ ਤਾਂ ਲਾਂਗਾ ਪਰ ਮੈਨੂੰ ਵਧੀਆ ਕਰਨਾ। ਜੀ ਅੱਛਾ, ਅਤੇ ਜਦੋਂ ਕੋਈ ਵੀ ਆਰਟਿਸਟ ਇਸ ਇੰਡਸਟਰੀ 'ਚ ਆਉਂਦਾ ਜਾਂ ਫੋਰ ਦੈਟ ਮੈਟਰ ਕਿਸੇ ਵੀ ਇੰਡਸਟਰੀ 'ਚ ਆਉਂਦਾ, ਸੋ ਹੀ ਔਰ ਸ਼ੀ ਹੈਜ਼ ਟੂ ਫੇਸ ਅ ਲੋਟ ਆਫ ਸਟਰਗਲ, ਮਤਲਬ ਉਹ ਸਟਰਗਲ ਪੀਰੀਅਡ ਬੜੇ ਉਹਨਾਂ ਨੂੰ ਕੰਪਰੋਮਾਈਜ਼ ਵੀ ਕਰਨੇ ਪੈਂਦੇ ਨੇ ਜਾਂ ਹੋਰ ਬੜੀ ਸਟਰਗਲਸ ਹੁੰਦੀਆਂ ਕਿ ਉਹਨਾਂ ਨੂੰ ਰੋਲ ਉਹਨਾਂ ਸਾਰਾ ਐਕਟ ਹੋ ਗਿਆ ਬਟ ਐਡੀਟਿੰਗ ਵੇਲੇ ਸੀਨਸ ਕੱਟਤੇ ਜਾਂ ਕੁਛ ਇੱਦਾਂ ਕੁਛ ਹੋਇਆ ਤੁਹਾਡੇ ਨਾਲ? ਨਹੀਂ, ਮੇਰੇ ਨਾਲ ਨਾ ਇੱਦਾਂ ਦਾ ਕੁਛ ਨਹੀਂ ਹੋਇਆ। ਰਾਦਰ ਆਈ ਵਾਸ, ਮੈਂ ਜਿੱਦਾਂ ਮੈਂ ਬਾਰ ਬਾਰ ਹਰ ਵਾਰੀ ਇਹ ਗੱਲ ਯੂਜ਼ ਕਰਦਾ, ਆਈ ਵਾਸ ਵੈਰੀ ਫੋਰਚੁਨੇਟ ਇਨਫ ਬਿਕੋਜ਼ ਆਈ ਨੇਵਰ ਮੈਟ ਐਨੀਬਡੀ ਹੂ ਇਜ਼ ਰੋਂਗ। ਗਲਤ ਬੰਦਿਆਂ ਨੂੰ ਨਹੀਂ ਟਕਰਿਆ ਮੈਂ, ਮੇਰੇ ਨਾਲ ਕੋਈ ਇੱਦਾਂ ਦੀ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਹੋਈ ਕਿ ਮੈਂ ਕੱਲ੍ਹ ਨੂੰ ਕੋਈ ਕਿਸੇ ਨੂੰ ਐਵੇਂ ਕਹਿ ਦੇਵਾਂ, ਹੈ ਨਾ, ਸਿੰਪਥੀ ਗੇਨ ਕਰਨ ਨੂੰ ਕਹਿ ਦਾਂ, ਕੁਛ ਕਹਿ ਦਾਂ। ਮੇਰੇ ਨਾਲ ਇੱਦਾਂ ਕੁਛ ਮਿਸਹੈਪਨਿੰਗ ਨਹੀਂ ਹੋਈ, ਬਟ ਮੇਰੀ ਸਟਰਗਲ ਇੱਕ ਡਿਫਰੈਂਟ ਤਰ੍ਹਾਂ ਦੀ ਆ। ਜਿਵੇਂ ਫੋਰ ਐਗਜ਼ਾਮਪਲ, ਜਦੋਂ ਕਹਿੰਦੇ ਨਾ ਕਿ ਇੱਕ ਇੱਕ ਕਹਾਵਤ ਹੈਗੀ ਆ, ਜਿਹੜਾ ਬੜੀ ਹਾਈ ਪੋਸਟ ਤੋਂ ਕੋਈ ਰਿਟਾਇਰ ਹੁੰਦਾ ਨਾ ਜਦੋਂ, ਤੇ ਉਹਦੀ ਰਿਟਾਇਰਮੈਂਟ ਜਿਹੜੀ ਆਫੀਸਰ ਦੀ ਨਾ, ਉਹ ਸਭ ਤੋਂ ਔਖੀ ਹੁੰਦੀ ਕਰਨੀ। ਬਿਲਕੁਲ, ਕਿਉਂਕਿ ਉਹਨੇ ਇੱਕ ਨਾ ਬੜਾ ਰੁਤਬਾ ਜਰਿਆ ਹੁੰਦਾ, ਤੇ ਉਸ ਤੋਂ ਬਾਅਦ ਜਦੋਂ ਉਹਨੂੰ ਉਹ ਟਫ ਟਾਈਮਸ ਦੇਖਣੇ ਪੈਂਦੇ ਨੇ, ਉਹਦੇ ਕੋਲ ਫਿਰ ਉਹ ਚੀਜ਼ ਜਰੀ ਨਹੀਂ ਜਾਂਦੀ। ਤੇ ਮੈਂ ਕੁਦਰਤੀ, ਆਈ ਵਾਸ ਆਲਵੇਜ਼ ਬਲੈਸਡ, ਹੈ ਨਾ, ਤੇ ਮੈਨੂੰ ਅਲੱਗ ਤਰ੍ਹਾਂ ਦਾ ਸਟਰਗਲ ਰਿਹਾ ਮੇਰੇ ਵਾਸਤੇ ਕਿ ਅਸੀਂ ਮਤਲਬ 24 ਘੰਟੇ ਕੰਮ ਕਰਨਾ। ਵੀ ਆਈ ਵਰਕ ਫੋਰ 3 ਸ਼ਿਫਟਸ ਇਨ ਅਰੋ, ਸਾਡੀ ਸ਼ਾਰਟ ਬਜਟ ਫਿਲਮ ਸੀਗੀ, ਅਤੇ ਮਤਲਬ ਸਾਰੀ ਚੀਜ਼ਾਂ ਛੋਟੀਆਂ, ਹਰ ਚੀਜ਼ ਜਿਹੜੀ ਲਿਮਿਟਿਡ, ਸਾਰੇ ਰਿਸੋਰਸਿਸ ਲਿਮਿਟਿਡ, ਨੰਬਰ ਆਫ ਸ਼ੂਟ ਡੇਜ਼ ਲਿਮਿਟਿਡ। ਕਿ ਵੀ ਸਾਨੂੰ ਅਗਰ ਸਾਨੂੰ 20 ਦਿਨ ਦਾ ਸ਼ੂਟ ਹੈ ਤਾਂ ਸਾਨੂੰ ਯਾਰ 10 ਦਿਨ 'ਚ ਮੁਕਾਉਣਾ, ਅਤੇ ਵਿੱਚ ਕੋਈ ਨੈਚੁਰਲ ਕਲਾਈਮੇਟੀ ਆ ਗਈ, ਕੁਛ ਆ ਗਿਆ, ਗਰਮੀ ਆ, ਧੁੱਪ ਹੈ, ਛਾਂ ਹੈ, ਠੰਡ ਆ, ਉਹ ਭੁੱਖ ਲੱਗੀ ਆ, ਨਹੀਂ ਲੱਗੀ। ਸੋ ਮੇਰੇ ਵਾਸਤੇ ਉੱਦਾਂ ਦੀ ਚੀਜ਼ਾਂ ਸੀਗੀਆਂ। ਹਾਲਾਂਕਿ ਇਹ ਚੀਜ਼ਾਂ ਕਈ ਵਾਰੀ ਨੋਰਮਲ ਹੁੰਦੀਆਂ, ਮੈਂ ਦੇਖਦਾ ਜਿਹੜੇ ਥੋੜ੍ਹੇ ਅਨਫੋਰਚੁਨੇਟ ਹੁੰਦੇ ਨੇ ਉਹਨਾਂ ਵਾਸਤੇ ਨੋਰਮਲ ਹੁੰਦੀਆਂ, ਬਟ ਮੈਂ ਕਦੀ ਦੇਖਿਆ ਨਹੀਂ ਸੀ। ਸੋ ਇਫ ਆਈ ਵਾਸ ਨੋਟ ਦਿਸ ਪੈਸ਼ਨੇਟ ਇਨਫ ਫੋਰ ਦਿਸ ਮੂਵੀ, ਮੈਂ ਸ਼ਾਇਦ ਬੈਕ ਆਫ ਕਰ ਜਾਂਦਾ। ਓਕੇ, ਬਟ ਮੈਨੂੰ ਇੱਦਾਂ ਦੀ ਸੀਗੀ। ਫਿਰ ਮੈਂ ਐਡੀਟਿੰਗ ਵੇਲੇ ਵੀ ਨਾਲ ਬੈਠਿਆ, ਮੈਨੂੰ ਡਾਇਰੈਕਟਰ ਸਾਹਿਬ ਦੇਖਿਆ, ਕਹਿੰਦੇ ਯਾਰ ਮੁੰਡਾ ਨਾ ਡੈਡੀਕੇਟਡ ਬਹੁਤ ਹੈ, ਅਤੇ ਉਹਨਾਂ ਨੇ ਮੈਨੂੰ ਆਫਰ ਕੀਤਾ, ਕਹਿੰਦੇ ਤੂੰ ਦੇਖਣਾ ਚਾਹੁੰਦਾ ਕਿੱਦਾਂ ਬਣਦੀ ਹੈ? ਮੈਂ ਕਿਹਾ ਡੈਫੀਨੇਟਲੀ ਯੈਸ, ਆਈ ਵਾਂਟ ਟੂ ਸੀ ਕਿੱਦਾਂ ਹੁੰਦਾ ਕੰਮ, ਅਤੇ ਮੈਂ ਹਰ ਚੀਜ਼ ਵੇਲੇ ਮੈਂ ਨਾਲ ਸੀਗਾ, ਮੈਨੂੰ ਅੱਛਾ ਲੱਗਿਆ। ਮੈਂ ਬਿਹਾਈਂਡ ਦ ਸੀਨਸ ਦੇ ਵੀ ਸਾਰੇ ਕੰਮ ਕੀਤੇ, ਦੇਖੇ ਆ। ਦੈਟਸ ਨਾਈਸ। ਅੱਛਾ ਕਿਰਨਦੀਪ, ਯੂ ਹੈਵ ਗਾਟ ਅ ਬਿਊਟੀਫੁਲ ਫੇਸ, ਹੈ ਨਾ, ਬੜਾ ਹੀ ਸਟਰਕਚਰਡ ਜਿਹਾ ਫੇਸ ਹੈ। ਸੋ ਡਿਡ ਯੂ ਟ੍ਰਾਈ ਫੋਰ ਮਿਊਜ਼ਿਕ ਵੀਡੀਓਜ਼? ਬਿਕੋਜ਼ ਜਦੋਂ ਵੀ ਕੋਈ ਸਟਾਰਟ ਕਰਦਾ, ਪਹਿਲਾਂ ਜਿਵੇਂ ਮਿਊਜ਼ਿਕ ਵੀਡੀਓ 3 ਮਿੰਟਾਂ ਦੀ ਹੁੰਦੀ ਹੈ, ਹੈ ਨਾ, ਸੋ ਉੱਥੇ ਇੱਕ ਪ੍ਰੈਕਟਿਸ ਸੈਸ਼ਨ ਵੀ ਹੋ ਜਾਂਦਾ ਹੈ, ਤੁਸੀਂ ਕੈਮਰਾ ਨਾਲ ਕੰਫਰਟੇਬਲ ਹੋ ਜਾਂਦੇ ਹੋ। ਵੈਰੀ ਟਰੂ, ਯਾ। ਸੋ ਵਾਟ ਆਰ ਯੂਰ ਥੌਟਸ ਔਨ ਮਿਊਜ਼ਿਕ ਵੀਡੀਓਜ਼? ਮਿਊਜ਼ਿਕ ਵੀਡੀਓਜ਼ ਨਾ ਮੈਂ ਐਕਚੁਅਲੀ 2 ਕੀਤੇ, ਔਰ ਉਹ ਵੀ ਮੈਨੂੰ ਇੱਦਾਂ ਨਹੀਂ ਕਿ ਮੈਨੂੰ ਰੋਲ ਆਫਰ ਹੋ ਗਿਆ ਜਾਂ ਮੈਨੂੰ ਉਹਨਾਂ ਨੇ ਕਿਹਾ ਤੁਸੀਂ ਐਜ਼ ਅ ਮਾਡਲ ਆ ਜਾਓ, ਹੈ ਨਾ, ਮੇਰੇ ਯਾਰ ਦੋਸਤ ਸੀਗੇ ਉਹ, ਅਤੇ ਉਹ ਕਹਿੰਦੇ ਯਾਰ ਭਾਅ ਜੀ ਆਪ ਤੁਸੀਂ ਯਾਰ ਸਾਡੇ ਨਾਲ ਕੰਮ ਕਰ ਲਓ ਯਾਰ। ਮੈਂ ਚੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਅਤੇ ਉਹ ਉਸ ਚੱਕਰ 'ਚ ਯਾਰੀ ਦੋਸਤੀ 'ਚ ਕੀਤੇ, ਐਸਾ ਕੁਝ ਇੱਦਾਂ ਨਹੀਂ ਸੀਗਾ ਕਿ ਮੈਂ ਉਹਦੇ ਵਾਸਤੇ ਪ੍ਰੋਫੈਸ਼ਨਲੀ ਕੀਤੇ ਜਾਂ ਕੁਝ ਕੀਤੇ, ਨਹੀਂ। ਬਟ ਹੁਣ ਜਿਹੜੀ ਫਿਲਮ ਆ ਰਹੀ ਉਹਦੇ 6 ਗਾਣੇ ਆ। ਅੱਛਾ। All are sung by big names of the industry. Okay. ਸਾਰੇ ਵੱਡੇ ਗਾਣੇ ਆ। Okay. So hopefully audience ਵਾਸਤੇ ਉਹ ਚੀਜ਼ਾਂ ਵਧੀਆ ਹੋਣਗੀਆਂ। ਬਿਲਕੁਲ। ਅੱਛਾ, ਹੁਣ ਤੁਸੀਂ, ਮੈਂ ਤੁਹਾਡੀ ਦੇਖਿਆ ਜਿਹੜੀ ਦੋਨੋਂ ਮੂਵੀਜ਼ ਕੀਤੀਆਂ, ਦੋਨੋਂ ਮੂਵੀਜ਼ 'ਚ ਕੁਛ ਕੁਛ ਮੈਸੇਜ ਹੈ, ਹੈ ਨਾ, ਸੋਸਾਇਟੀ ਲਈ। Yes. So but what is your dream role? ਮਤਲਬ ਤੁਸੀਂ ਐਜ਼ ਐਨ ਐਕਟਰ ਆਪਣੇ ਆਪ ਨੂੰ ਕਿਹੜਾ ਰੋਲ ਵਿੱਚ ਦੇਖਣਾ ਚਾਹੁੰਦੇ ਹੋ? ਮੇਰਾ ਨਾ ਮੈਨੂੰ ਇੱਦਾਂ ਲੱਗਦਾ ਕਿ ਐਕਟਰ ਜਿਹੜਾ ਜਿਹੜਾ ਬੰਦਾ ਜਿੰਨਾ ਓਬਜ਼ਰਵੈਂਟ ਹੋਏਗਾ ਨਾ ਲਾਈਫ 'ਚ, ਉਹ ਉਨਾ ਬੈਟਰ ਐਕਟਰ ਵੀ ਹੋ ਸਕਦਾ। ਬਿਕੋਜ਼ ਤੁਸੀਂ ਜਿੰਨੀ ਚੀਜ਼ਾਂ ਨੂੰ ਦੇਖਦੇ ਹੋ, ਸੋ ਐਕਟਿੰਗ ਇਜ਼ ਵਾਟ ਲਾਈਕਲੀ ਕਿ ਸੀ ਅ ਸਿਚੁਏਸ਼ਨ, ਤੁਸੀਂ ਉਹਨੂੰ ਦੇਖਦੇ ਹੋ, ਉਹਨੂੰ ਓਬਜ਼ਰਵ ਕਰਦੇ ਹੋ, ਉਹਨੂੰ ਆਪਣੇ 'ਤੇ ਫੀਲ ਕਰਦੇ ਹੋ, ਅਤੇ ਉਹਨੂੰ ਤੁਸੀਂ ਨਿਭਾਉਣ ਦੀ ਕੋਸ਼ਿਸ਼ ਕਰਦੇ ਹੋ। ਆਈ ਐਮ ਵੈਰੀ ਓਬਜ਼ਰਵੈਂਟ, ਔਰ ਮੈਨੂੰ ਨਾ ਮੈਂ ਟਰਾਈ ਕਰਨ ਨੂੰ ਹੈਜ਼ੀਟੇਟ ਨਹੀਂ ਕਰਦਾ, ਅਤੇ ਮੈਨੂੰ ਐਂ ਲੱਗਦਾ ਕਿ ਯਾਰ ਮੈਨੂੰ ਜਿਹੜੀ ਜਿਹੜੀ ਨਵੀਂ ਚੀਜ਼ ਮਿਲੇ ਨਾ, ਮੈਨੂੰ ਉਹ 'ਚ ਐਕਸਾਈਟਮੈਂਟ ਹੁੰਦੀ ਹੈ, ਮੈਨੂੰ ਵਧੀਆ ਲੱਗਦਾ। ਓਕੇ, ਬਿਕੋਜ਼ ਇਟ ਗਿਵਸ ਮੀ ਅ ਲਿਟਲ, ਇੱਕ ਚੈਲੰਜ ਹੁੰਦਾ, ਇੱਕ ਫੀਅਰ ਆਫ ਰਿਜੈਕਸ਼ਨ ਵੀ ਹੁੰਦਾ ਉਹਦੇ ਵਿੱਚ। ਸੋ ਆਈ ਲਾਈਕ ਟੂ ਓਵਰਕਮ ਦੈਟ ਕਿ ਯਾਰ ਮੈਂ ਨਾ ਯਾਰ ਇਹ ਕਰਨਾ। ਸੋ ਉਹਦੇ ਵਾਸਤੇ ਆਉਂਦਾ ਕਿ ਮੈਨੂੰ ਜਿਹੜਾ ਵੀ ਰੋਲ, ਮੈਨੂੰ ਮੈਂ ਸਾਰੇ ਰੋਲ ਕਰਨੇ ਆ। ਓਕੇ, A to Z ਸਾਰੇ ਜਿਹੜਾ ਮਿਲ ਗਿਆ ਮੈਂ ਉਹੀ ਕਰਨਾ। ਦੈਟਸ ਦ ਸਪਿਰਿਟ, ਇੱਕ ਐਕਟਰ ਵਿੱਚ ਮੈਨੂੰ ਲੱਗਦਾ ਆਹੀ ਸਪਿਰਿਟ ਹੋਣੀ ਚਾਹੀਦੀ ਹੈ। ਅੱਛਾ, ਜਿਵੇਂ ਹੁਣੇ ਤੁਸੀਂ ਮੈਂਸ਼ਨ ਕੀਤਾ, ਹੈ ਨਾ, ਐਕਟਿੰਗ ਆਪਾਂ ਦੇਖ ਕੇ ਹੀ ਸਿੱਖਦੇ ਹਾਂ, ਸੋ ਹੂ ਇਜ਼ ਯੋਰ ਬਿਗੇਸਟ ਇੰਸਪੀਰੇਸ਼ਨ ਇਨ ਪੰਜਾਬੀ ਇੰਡਸਟਰੀ? ਕਿਹਦੇ ਨਾਲ ਤੁਸੀਂ ਸਭ ਤੋਂ ਜ਼ਿਆਦਾ ਰਿਲੇਟ ਕਰ
तो ਅਸੀਂ ਇਨਸਪੀਰੇਸ਼ਨ ਆਪਣੀ ਸਰਾਊਂਡਿੰਗਸ ਤੋਂ ਹਮੇਸ਼ਾ ਲੈਂਦੇ ਹਾਂ ਹਨਾ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ ਅਸੀਂ ਆਈ ਸੌ ਦਿਸ ਫਿਲਮ ਜੱਟ ਐਂਡ ਜੂਲੀਅਟ ਦਿਲਜੀਤ ਭਾਈ ਦੀ ਨਾ, ਉਹ ਫਿਲਮ ਦੇ ਜੋ ਕਰੈਕਟਰ ਉਹਨੇ ਪਲੇ ਕੀਤਾ ਨਾ, ਆਈ ਵਾਸ ਵੈਰੀ ਕਲੋਜ਼ ਟੂ ਦੈਟ ਕਰੈਕਟਰ ਇਨ ਮਾਈ ਰੀਅਲ ਲਾਈਫ। ਅਤੇ ਮੈਂ ਘਰੇ ਆ ਕੇ ਫਾਦਰ ਨੂੰ ਇੱਕ ਵਾਰੀ ਜ਼ਰੂਰ ਕਿਹਾ ਸੀ, ਮੈਂ ਕਿਹਾ ਡੈਡੀ ਅਗਰ ਮੈਂ ਹੁੰਦਾ ਨਾ ਮੈਂ ਫਿਲਮ ਯਾਰ ਕਰ ਰਿਹਾ ਹੋਣਾ ਸੀ। ਇੰਨੀ ਕੁ ਗੱਲ ਕਰਕੇ ਮੈਂ ਨਿਕਲ ਗਿਆ ਸੀ। ਮੈਨੂੰ ਉਹ ਫਿਲਮ ਮੈਨੂੰ ਅੱਛੀ ਲੱਗੀ ਸੀ, ਟੱਚ ਕੀਤੀ ਸੀ, ਕਿਉਂਕਿ ਉਹ ਮੈਂ ਪਿਓਰਲੀ ਐਜ਼ ਆਡੀਅੰਸ ਦੇਖੀ ਸੀ ਅਤੇ ਮੈਂ ਰਿਲੇਟ ਕਰ ਗਿਆ ਸੀ ਆਪਣੇ ਨਾਲ ਉਹ ਫਿਲਮ ਹੈ ਨਾ। ਅਤੇ ਅਪਾਰਟ ਫਰੋਮ ਦੈਟ ਅਸੀਂ ਇੰਸਪੀਰੇਸ਼ਨ ਜਿਹੜੀ ਹੈ ਨਾ ਤੁਸੀਂ ਕਿਸੇ ਵੀ ਚੀਜ਼ ਤੋਂ ਲੈ ਸਕਦੇ ਹੋ ਜੀ। ਹੁਣ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦਾ ਕਿਹੋ ਜਿਹਾ ਰੋਲ ਪਲੇ ਕਰਨਾ। ਫੋਰ ਐਗਜ਼ਾਮਪਲ ਕਰ ਲਓ, ਅਗਰ ਮੰਨ ਲਓ ਮੈਂ ਕੋਈ ਸੀਰੀਅਸ ਰੋਲ ਪਲੇ ਕਰਨਾ ਤਾਂ ਮੈਂ ਡੈਫੀਨੇਟਲੀ ਕਿਸੇ ਜਿਹੜਾ ਕੋਮਿਕ ਰੋਲ ਪਲੇ ਕਰਦੇ ਉਹਨਾਂ ਤੋਂ ਤਾਂ ਇੰਸਪਾਇਰ ਹੋ ਨਹੀਂ ਸਕਦਾ। ਸੋ ਹਾਊ ਕੈਨ ਯੂ ਹੈਵ ਅ ਪਰਸੈਪਸ਼ਨ ਕਿ ਯਾਰ ਮੈਨੂੰ ਇਹ ਬੰਦੇ ਨੇ ਇੰਸਪਾਇਰ ਕੀਤਾ ਜਾਂ ਇਹਨੇ ਨਹੀਂ ਕੀਤਾ, ਇੱਦਾਂ ਨਹੀਂ ਹੈ। ਮੈਨੂੰ ਲੱਗਦਾ ਮੈਨੂੰ ਰੋਲ ਇੰਸਪਾਇਰ ਕਰਦਾ ਕਿ ਯਾਰ ਇਹ ਮੇਰਾ ਰੋਲ ਹੈਗਾ, ਮੈਂ ਇਹਨੂੰ ਇੱਦਾਂ ਕਰਨਾ ਹੈ ਅਤੇ ਮੈਂ ਇਹਨੂੰ ਕਿੱਦਾਂ ਕਰਨਾ ਹੈ, ਉਹ ਫਲਾਣੇ ਬੰਦੇ ਨੇ ਕਿੱਦਾਂ ਕੀਤਾ, ਉਹਨੇ ਕਿੱਦਾਂ ਕੀਤਾ। ਅਤੇ ਤੁਸੀਂ ਹੋਰ ਅੱਗੇ ਮੂਵ ਕਰੋ, ਬਾਲੀਵੁੱਡ ਤੋਂ ਦੇਖੋ ਜਾਂ ਹੋਰ ਅੱਗੇ ਹਾਲੀਵੁੱਡ ਤੋਂ ਵੀ ਦੇਖ ਸਕਦੇ ਹਾਂ ਨਾ। ਓਕੇ, ਐਂਡ ਐਨੀ ਪਰਟੀਕੂਲਰ ਆਰਟਿਸਟ ਯੂ ਵਾਂਟ ਟੂ ਵਰਕ ਵਿਦ? ਇਟ ਕੈਨ ਬੀ ਅ ਗਰਲ, ਇਟ ਕੈਨ ਬੀ ਅ ਯੈਸ, ਆਈ ਹੈਵ ਮੈਨੀ। ਆਈ ਵੁੱਡ ਲਵ ਟੂ ਵਰਕ ਵਿਦ ਸਰਗੁਨ ਮਹਿਤਾ। ਵਾਓ, ਆਈ ਐਬਸੋਲੂਟਲੀ ਐਡਮਾਇਰ ਹਰ, ਮੈਨੂੰ ਬਹੁਤ ਵਧੀਆ ਲੱਗਦੀ ਹੈ ਜੀ। ਸ਼ੀ ਇਜ਼, ਯੈਸ ਸ਼ੀ ਇਜ਼ ਪ੍ਰੀਟੀ, ਬਟ ਉਹਨਾਂ ਦਾ ਜਿਹੜਾ ਐਕਟਿੰਗ ਸਕਿੱਲ ਹੈ ਇਟਸ ਵੈਰੀ ਸ਼ਾਰਪ, ਵੈਰੀ ਵੈਰੀ ਸ਼ਾਰਪ। ਤੇ ਐਕਟ੍ਰੈਸ ਦੀ ਜੇ ਮੈਂ ਗੱਲ ਕਰਾਂ, ਕੋ ਐਕਟਰ ਕਿਹਨੂੰ ਦੇਖਦੇ ਹੋ ਆਪਣੇ ਨਾਲ? ਦੇਖੋ ਮੇਰੇ ਦੇਖਣ ਦਾ ਤਾਂ ਕੁਛ ਨਹੀਂ ਹੈਗਾ, ਬਟ ਡੈਫੀਨੇਟਲੀ ਆਈ ਐਮ ਦ ਵਨ ਹੂ ਸੀਜ਼, ਆਈ ਹੈਵ ਆਲਵੇਜ਼ ਏਮਡ ਫਾਰ ਦ ਟੌਪ ਇਨ ਐਨੀਥਿੰਗ ਦੈਟ ਆਈ ਡੂ, ਹੈ ਨਾ। ਮੈਨੂੰ ਅੱਛਾ ਲੱਗਦਾ ਕਿ ਚਲੋ ਅਸੀਂ ਅਚੀਵ ਹੀ ਨਹੀਂ ਕਰਾਂਗੇ, ਅਸੀਂ ਮਤਲਬ ਮੰਨ ਲਓ ਅਸੀਂ ਟਾਰਗੇਟ ਹੀ ਨਹੀਂ ਕਰਾਂਗੇ 100% ਨੂੰ, ਤਾਂ ਅਸੀਂ ਪਹੁੰਚਾਂਗੇ ਕਿਵੇਂ? 100 ਟਾਰਗੇਟ ਕਰਾਂਗੇ ਤਾਂ 75-80 ਤਾਂ ਪਹੁੰਚਾਂਗੇ ਹੀ ਨਾ। ਸਟਿਲ ਵਿਲ ਬੀ ਲਾਈਕ ਬੈਟਰ ਦੈਨ ਲੋਟ ਆਫ ਮੇਬੀ ਲੋਟ ਆਫ ਪੀਪਲ। ਸੋ ਯੈਸ, ਅਗਰ ਜੇ ਕੰਮ ਹੀ ਕਰਨਾ ਟੌਪ ਦੇ ਬੰਦੇ ਨਾਲ ਕਰਾਂਗੇ, ਫਿਰ ਕਦੀ ਸਾਰਿਆਂ ਨਾਲ ਕਰਾਂਗੇ। ਕੀ ਬਾਤ ਹੈ! ਅੱਛਾ, ਤੇ ਹੁਣ ਕੰਮ ਦੀ ਗੱਲ ਹੋ ਰਹੀ ਹੈ, ਥੋੜਾ ਜਿਹਾ ਆਡੀਅੰਸ ਨੂੰ ਹਿੰਟਸ ਦੋ ਅਬਾਊਟ ਯੋਰ ਨੈਕਸਟ ਫਿਲਮ, ਫਿਊਚਰ ਪ੍ਰੋਜੈਕਟਸ। ਜਿਹੜੀ ਹੁਣ ਫਿਲਮ ਚੱਲ ਰਹੀ ਹੈ, ਦਿਸ ਇਜ਼ ਅ ਫੀਚਰ ਫਿਲਮ, ਹੈ ਨਾ, ਤੇ ਰੋਮਾਂਟਿਕ ਐਕਸ਼ਨ ਫਿਲਮ ਹੋਣ ਵਾਲੀ ਹੈ। ਇਟਸ ਇਟ ਇਜ਼ ਰਨਿੰਗ ਔਨ ਅ ਪਲੋਟ ਵਿਚ ਦਿਸ ਇੰਡਸਟਰੀ ਹੈਜ਼ ਨੈਵਰ ਸੀਨ। ਓਕੇ, ਇਟ ਇਜ਼ ਗੋਇੰਗ ਟੂ ਬੀ ਅ ਵੈਰੀ ਯੂਨੀਕ ਪਲੋਟ, ਬਹੁਤ ਸਾਰੇ ਟਵਿਸਟ ਐਂਡ ਟਰਨਸ ਹੈਗੇ ਆ, ਐਂਡ ਵੀ ਫਿਨਿਸ਼ ਦ ਸ਼ੂਟਿੰਗ, ਵੱਡੇ ਫੇਸਿਸ ਆ, ਬਹੁਤ ਸੋਹਣਾ ਕੰਮ ਹੋ ਰਿਹਾ। ਬਾਕੀ ਮੈਨੂੰ ਪਰਸਨਲੀ ਅੱਜ ਤੱਕ ਦੀ ਮੇਰੀ ਸਭ ਤੋਂ ਵੱਡੀ ਔਰ ਸਭ ਤੋਂ ਵਧੀਆ ਫਿਲਮ ਐਜ ਟਰਮਸ ਆਫ ਪ੍ਰੋਡਕਸ਼ਨ, ਐਜ ਟਰਮਸ ਆਫ ਐਕਟਿੰਗ, ਐਜ ਟਰਮਸ ਆਫ ਸਟਾਰਕਾਸਟ ਸਟੋਰੀ, ਸਭ ਤੋਂ ਵਧੀਆ ਫਿਲਮ ਮੇਰੀ ਆਈ ਅੱਜ ਤੱਕ। ਐਂਡ ਵੈਨ ਕੈਨ ਵੀ ਐਕਸਪੈਕਟ ਇਟ ਔਨ ਦ ਸਕਰੀਨਸ? ਵੀ ਆਰ ਵਰਕਿੰਗ ਡੇ ਐਂਡ ਨਾਈਟ ਟੂਵਰਡਸ ਇਟ। ਹੁਣ ਦੇਖੋ, ਮੈਨੂੰ ਲੱਗਦਾ ਅਸੀਂ ਕੋਸ਼ਿਸ਼ ਤਾਂ ਕਰਾਂਗੇ ਦੀਵਾਲੀ ਦੇ ਆਸ ਪਾਸ ਅਸੀਂ ਕੱਢੀਏ ਜੀ, ਲੇਕਿਨ ਕਹਿ ਨਹੀਂ ਸਕਦੇ ਹਜੇ, ਕਿਉਂਕਿ ਰਿਲੀਜ਼ ਡੇਟ ਹਜੇ ਫਾਈਨਲ ਹੋਈ ਨਹੀਂ। ਮੈਨੂੰ ਲੱਗਦਾ ਹੋਗੀ, ਬਟ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਨਹੀਂ, ਐਸਾ ਨਹੀਂ ਹੈ, ਰਿਲੀਜ਼ ਡੇਟ ਹੁੰਦੀ ਤਾਂ ਮੈਂ ਡੈਫੀਨੇਟਲੀ ਡਿਸਕਲੋਜ਼ ਕਰ ਦਿੰਦਾ, ਪਰ ਹਜੇ ਅਨਸ਼ੋਰ ਹਾਂ ਸੀ ਥੋੜ੍ਹੀ। ਓਕੇ, ਅੱਛਾ ਇੱਕ ਲਾਸਟ ਕੁਐਸਚਨ, ਓ ਟੀ ਟੀ ਪਲੈਟਫਾਰਮ ਨੇ ਤੁਹਾਨੂੰ ਪਹਿਚਾਣ ਦਿੱਤੀ ਹੈ ਨਾ, ਵਾਟ ਇਜ਼ ਯੋਰ ਟੇਕ ਔਨ ਓ ਟੀ ਟੀ ਵਰਸਸ ਸਿਨੇਮਾ? ਮੈਂ ਕੱਲ੍ਹ ਵੀ ਇਹੀ ਗੱਲ ਕੀਤੀ ਆਪਾਂ, ਪਤਾ ਇਹ ਮੈਨੂੰ ਲੱਗਦਾ ਕਾਫੀ ਪ੍ਰਵੇਲਿੰਗ ਟੋਪਿਕ ਹੈ, ਕਾਫੀ ਲੋਕ ਇਹਦੇ ਬਾਰੇ ਜਾਣਨਾ ਚਾਹੁੰਦੇ ਆ। ਡੈਫੀਨੇਟਲੀ ਜਿੱਦਾਂ ਅਸੀਂ ਕਹਿੰਦੇ ਹਾਂ ਕਿ ਯਾਰ ਓ ਟੀ ਟੀ ਤੋਂ ਤਾਂ ਵੀ ਫਿਲਮਾਂ ਆਉਂਦੀਆਂ, ਸਿਨੇਮਾ ਤੋਂ ਵੀ ਫਿਲਮਾਂ ਆਉਂਦੀਆਂ, ਸੇਮ ਹੀ ਆ, ਸੇਮ ਨਹੀਂ ਹੈਗਾ, ਦੀਸ ਟੂ ਆਰ ਡਿਫਰੈਂਟ ਪਲੈਟਫਾਰਮਸ। ਇਹਨਾਂ ਦਾ ਕੰਟੈਂਟ ਕ੍ਰੀਏਸ਼ਨ ਦਾ ਜਿਹੜਾ ਇੱਕ ਪ੍ਰਿੰਸੀਪਲ ਹੈ ਉਹ ਹੀ ਡਿਫਰੈਂਟ ਆ। ਆਈ ਥਿੰਕ ਆਡੀਅੰਸ ਵੀ ਡਿਫਰੈਂਟ ਹੈ, ਆਡੀਅੰਸ ਵੀ ਡਿਫਰੈਂਟ ਹੈ, ਆਡੀਅੰਸ ਕਾਮਨ ਹੋ ਵੀ ਸਕਦੀ ਹੈ, ਲੇਕਿਨ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਟੈਂਟ ਕ੍ਰੀਏਟ ਕਰਦੇ, ਦੋਜ਼ ਪੀਪਲ ਆਰ ਇੰਟਾਇਰਲੀ ਡਿਫਰੈਂਟ। ਕਿਉਂਕਿ ਇੰਡੀਆ ਦੇ ਵਿੱਚ ਤਾਂ ਖਾਸ ਤੌਰ 'ਤੇ ਦੇਖੋ ਸੈਂਸਰ ਸਰਟੀਫਿਕੇਟ ਲੱਗਦਾ ਹੈ ਨਾ, ਅਤੇ ਫਿਲਮਾਂ ਨੂੰ ਬਣਾਉਣ ਵਾਸਤੇ ਸੈਂਸਰ ਸਰਟੀਫਿਕੇਟ ਪਾਸ ਕਰਾਉਣਾ ਪੈਂਦਾ, ਜਿਸ ਕਰਕੇ ਤੁਹਾਨੂੰ ਬਹੁਤ ਹੱਥ ਤੁਹਾਡੇ ਬੰਨੇ ਜਾਂਦੇ ਆ ਜੀ। ਓ ਟੀ ਟੀ ਇਜ਼ ਲਾਈਕ ਯੂ ਫਰੀ, ਯੂ ਕੈਨ ਐਕਸਪ੍ਰੈਸ ਐਨੀਥਿੰਗ ਯੂ ਵਾਂਟ, ਹੈ ਨਾ, ਅਤੇ ਉਹਦੇ ਵਿੱਚ ਬਹੁਤ ਵਾਈਡਰ ਸਪੈਕਟ੍ਰਮ ਦੇ ਉੱਤੇ ਤੁਸੀਂ ਚੀਜ਼ਾਂ ਦਿਖਾ ਸਕਦੇ ਹੋ, ਕੁਛ ਵੀ ਕਹਿਤਾ, ਕੁਛ ਵੀ ਗੱਲ ਕਰ ਲਈ। ਬਿਲਕੁਲ, ਬਟ ਸਿਨੇਮਾ ਇਜ਼ ਲਾਈਕ, ਆਈ ਸਟਿਲ ਫੀਲ ਇਟਸ ਦ ਮੋਸਟ ਪ੍ਰਾਈਮ ਥਿੰਗ ਆਫ ਮੂਵੀਜ਼। It's the most prime thing, yes. Bilkul, it was lovely talking to you, and je audience nu koi last message dena hove apni audience nu jinna ne thonu pehla dono movies nu bahut zyada pyar deta, what would that be? Ye mera sab to strong jehda message hai oh pehli gal te I would love to thank you all. Dekho saryan da na main tahe dil mein gal kar reha, sachi tahe dil mein sab da thank you karda, because it's very difficult to see somebody who's not from the industry. ਅਤੇ ਉਹ ਤੁਹਾਨੂੰ ਤੁਸੀਂ ਆਪਣਾ ਟਾਈਮ ਕੱਢ ਕੇ ਉਹਨਾਂ ਨੂੰ ਦਿੰਦੇ ਹੋ, ਆਪਣੇ ਐਫਰਟਸ ਦਿੰਦੇ ਹੋ, ਹੈ ਨਾ, ਉਹਦੇ ਲਈ ਸਭ ਤੋਂ ਮਹਿੰਗੀ ਚੀਜ਼ ਕਿਸੇ ਇਨਸਾਨ ਦੇ ਕੋਲ ਜਿਹੜੀ ਹੈ ਨਾ, ਉਹਨਾਂ ਦਾ ਟਾਈਮ ਹੁੰਦਾ। ਅਤੇ ਜਦੋਂ ਸਾਡੀ ਕੋਈ ਮੂਵੀਜ਼ ਦੇਖਦਾ, ਸਾਡੇ ਕੰਮ ਨੂੰ ਅਪਰੀਸ਼ੀਏਟ ਕਰਦਾ, ਅਤੇ ਉਹ ਬਹੁਤ ਔਖਾ ਕੰਮ ਹੁੰਦਾ, ਬਹੁਤ ਵੱਡੀ ਚੀਜ਼ ਹੈ ਕੋਈ ਬੰਦਾ ਤੁਹਾਡੇ ਲਈ ਆਪਣਾ ਟਾਈਮ ਕੱਢੇ, ਆਪਣੇ ਪੈਸੇ ਕੱਢੇ, ਹੈ ਨਾ। ਉਸ ਤੋਂ ਬਾਅਦ ਤੁਹਾਨੂੰ ਅਨਨੋਨ ਬੰਦੇ ਆ ਕੇ ਤੁਹਾਨੂੰ ਅਪਰੀਸ਼ੀਏਟ ਕਰਨ, ਤੁਹਾਨੂੰ ਫਾਈਂਡ ਆਊਟ ਕਰਨ ਸੋਸ਼ਲ ਮੀਡੀਆ 'ਤੇ ਤੁਸੀਂ ਕਿੱਥੇ ਹੈਗੇ ਹੋ, ਤੁਹਾਨੂੰ ਉਹਦੀ ਅਪਰੀਸ਼ੀਏਸ਼ਨ ਦੇਣ। ਅਸੀਂ ਕਿਸੇ ਨੂੰ ਕੰਪਲੀਮੈਂਟ ਵੀ ਦੇਣਾ ਹੋਵੇ ਨਾ, ਤਾਂ 10 ਵਾਰੀ ਸੋਚਦੇ ਯਾਰ ਇਹਨੂੰ ਦਈਏ ਨਾ ਦਈਏ, ਸੰਗਦੇ ਹਾਂ ਆਪਾਂ। I think the audience has been very warm and very kind and loving towards me. ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਔਰ ਅੱਗੇ ਆਉਣ ਵਾਲੀ ਫਿਲਮਾਂ ਨੂੰ ਜ਼ਰੂਰ ਤੁਸੀਂ ਉੱਦਾਂ ਹੀ ਪਿਆਰ ਦੇਣਾ ਜਿੱਦਾਂ ਤੁਸੀਂ ਹੁਣ ਤੱਕ ਦਿੰਦੇ ਪਏ ਹੋ।
ਤੇ ਦਿਲ ਤੁਹਾਡਾ ਥੈਂਕ ਯੂ ਸਾਰਿਆਂ ਦਾ ਥੈਂਕ ਯੂ ਵੈਰੀ ਮੱਚ ਜੀ ਜਿਵੇਂ ਕਿ ਇਹਨਾਂ ਨੇ ਕਿਹਾ ਜਿੰਨਾ ਪਿਆਰ ਤੁਸੀਂ ਇਹਨਾਂ ਦੇ ਟਿਕਟੋਕ ਕੰਟੈਂਟ ਨੂੰ ਦਿੱਤਾ ਉਨਾ ਹੀ ਪਿਆਰ ਤੁਸੀਂ ਇਹਨਾਂ ਦੀ ਮੂਵੀਜ਼ ਨੂੰ ਵੀ ਦਿੱਤਾ ਜੋ ਕਿ ਓ ਟੀ ਟੀ ਪਲੈਟਫਾਰਮ 'ਤੇ ਚੌਪਾਲ 'ਤੇ ਰਿਲੀਜ਼ ਹੋਈਆਂ ਸੀ ਐਂਡ ਫੋਰ ਫਿਊਚਰ ਪ੍ਰੋਜੈਕਟਸ ਆਲਸੋ ਪਲੀਜ਼ ਕੀਪ ਸਪੋਰਟਿੰਗ ਹਿਮ ਐਂਡ ਸਾਡੇ ਨਾਲ ਕਨੈਕਟਡ ਰਹੋ ਪੰਜਾਬੀ ਮੀਨੀਆ 'ਤੇ